बीबियो भैनों वीरों ते बच्चो पहला फतेह बुलाओ वाहगुरु जी का खालसा वाहगुरु जी की फतेह। असी माफी मांगते हैं असी थोड़ी देर लेट हो गए हैं क्योंकि पिछे बहुत प्रोग्राम सी इसलिए सानू थोड़ा समा लग गया ते हुण आपां नूं पता ही आ कि अपने दो तीन दिन हांजी हुण वोटां च अपने दो तीन दिन रह गए आ। हुण सारे वीरां नूं ते भैणां नूं इही अपील है कि हुण दब के अस कल दा दिन ते परसों दा दिन है आपां मेहनत कर लईए तां कि जिहड़ा अपनी पार्टी दा जिहड़ा मतलब है कि जानी वध तों वध लोकां नूं जोड़ के ते आपां वोटां पाईए। ते हुण मैं बस इन्ना ही बोलूंगी कि लेट होण दे कारण कि बीबी बेअंत कौर जी अपने विचार दसणगे थोनू ते बीबी बेअंत कौर नूं मैं बेनती करदी हाँ। मेरे वीर गुरजंट सिंह दे घर पिंड ढलमा दे बहुत ही सत्कारयोग बजुर्गों मेरे वीरों मेरी भैनों ते बहुत ही सत्कार योग नौजवानों ते पूरी आम आदमी पार्टी की टीम सब तो पहला फतेह अर्ज कर दिया। वाहिगुरु जी का खालसा वाहिगुरु जी की फतेह। फतेह की आवाज थोड़ी बहुत ढिली है क्योंकि गिनती च आप बहुत हैं पर मैं आवाज नहीं आई। मैं दोबारा फिर वीरो रिपीट कर दिया वाहिगुरु जी का खालसा वाहिगुरु जी की फतेह। जिस मकसद लिए आप कट्ठे हुए हैं तुहानू भी पता है क्योंकि इलेक्शन का टाइम है बड़ा थोड़ा समा है ते विचारन का समा है सोचन का समा है क्योंकि असी मैं देखदी हाँ जिहड़े भी पिंड जानी है जदों मैं मेरिया भैणां दे जां मेरे वीरां दे चेहरियां वल तकदी हाँ तां सारिआं दे चेहरियां ते बड़ी उदासी है। ओह उदासी की दसदी है कि जिहड़ियां 70-75 सालां तों असी वोटां पाईआं जिहड़े ओह लीडरां ने वादे कीते ओह वादे उहनां ने साडे नाल पूरे नहीं कीते क्योंकि जिहड़ी पूरे पंजाब दी तस्वीर अज साडे सारिआं दे सामणे आ। पर जिहड़ी इस वार दी 2022 दी इलैक्शन है ओह इलैक्शन मैं कहां भी क्योंकि इलैक्शन नहीं ओह ओह दोबारा फिर एक आजादी दी जंग है। ओह जंग किवें दिखदी है ओह क्योंकि जिहड़ी भगत सिंह होरिया ने जस मेरे वीर सराबे होरिया ने लड़ी सी इह दोबारा उही जंग है इह क्योंकि सोचण दा समां ओह गुलामी जिहड़ी पहलां उहनां दे ओह तां आजादी दवा के गए सी पर असी अज भी फिर उस गुलामी दे विच बच्चे हैं। मैनू लगदा उहनां दी जिहड़ी कुरबानी सी असी भुल्ली बैठे हाँ क्योंकि साडी याददाश्त वैसे तां असी पंजाबी बड़े शेर कौम है पर शेर मैनू लगदा उहदे च भी असी सरदार नलुए दा इतिहास महाराजा रणजीत सिंह दा राज सानू याद नहीं। जे ओह याद हुंदी जां ओह भगत सिंह दी दा रस्सा फांसी वाला चुम्मिया तां मैनू लगदा अज पिंडां दे विच अकालियां जां कांग्रसियां दे झंडे नहीं लगदे सी। ये साडे पंजाब दी त्रासदी है
मैं थोड़ा समा लेके सिर ते सिर दो गल्लां करके ही मैं समाप्ति करूं, क्योंकि असी मेरा होका सिर्फ तुहानू जगाउण दा है, क्योंकि मैं एवें कई ना उन्हां ने यह करता अकालिया ने कांग्रसिया ने वह करिया नहीं वह वेला, क्योंकि असी जानते सब कुछ है पर अनजाण बने बैठे हैं। वह हुण तुसी भी सोचते होवोंगे भी असी मैं सही बोल रही हाँ जां गलत बोल रही हाँ, जे गलत होई तां तुसी बेशक दी मैं तुहाडी आपदी छोटी भैण करके रोक दिओ, मैं उत्थे चुप कर दूंगी। असी बच्चे बाहर भेजी जाने हैं, मैं इस चीज के वर खिलाफ नहीं मेरे वीरो, मैं चाहनी हाँ हर इंसान जाके उस धरती दे जावे वधे फुले परिवार उहदा, क्योंकि मेरा आपदा भी उत्थे परिवार है। पर जेड़ी आजादी जां जेड़ी साड़ी शान नाल असी जिंदगी जिउंदे सी, जां जेड़े आ कोठियां पाईआं साडे कोले जायजादां उह किहदे आसरे छड्डांगे, उह साडी इक मजबूरी बण गई साडे बच्चां नूं बाहर कलणी। पर कई वार जदों असी कहिंदे आ ना बच्चा बाहर गया, बड़ा आपदे आप नूं माण समझदे आ, क्योंकि मैं इस गल ते तां आई हां क्योंकि मैं उह खुद उहनां धरतीआं ते मैं भी जाके आई हां। पर जेड़ी साड़ी मान ते असी सत्कार साड़ी इस धरती ते ओ किते नहीं जी, जां जेड़ी धरती साड़ी इह पद्धरी है हरियाली है ओ किसे दुनिया दी धरती इहदा मुकाबला नहीं कर सकदी। किसे वेले ओ याद ताईं असी गल्लां च कह दिंदे आ वी पंजाब सोने दी चिड़ी है, पर ओ किन्ना ने ओ कांग्रसी अकालियां जिहड़ियां पार्टियां सी उहनां ने इहदे खंभ नोच ले, पर असी दोबारा फिर इस सोने की चिड़ी के खंभ लियाने हैं। इस वोट तां मैं दोबारा रिपीट करे क्योंकि इस वोट की तुहाडी एक एक वोट ने उस चिड़ी के खंभ लियाने हैं। हुण इहदे फैसले तुसी लेने हैं भी उहनू नोच के मारना है कि उहदे खंभ लियाने हैं, कि असी फिर उही दोबारा अकाली दल जिंदाबाद कांग्रेस जिंदाबाद। आ मैं पिछे भी आई हैं ओही खट्टे झंडे ओही, फिर मैनू किते ना किते ये भी लगता है भी असी उस गुरु ग्रंथ साहब दे सिख नहीं, आपदे आप नू सिख कौन दे हकदार भी नहीं। क्यों नहीं? क्योंकि जदों उन्हां ने साडे असी आपदे पवित्र गुरु ग्रंथ साहब दी आपदे अखां दे सामने बेअदबी देखी है, उस कोटकपुरे वाले चौंक दे विच गोलियां देखियां, ओ बगराड़ी दी सॉरी बहबल दी दे बस स्टैंड ते दो शहीद हुंदे असीं आपदियां अखां दे सामने देखे आ, पर सानूं उहदा बड़ा थोड़ा समां होया। जां दिल्ली दीआं सड़कां ते असीं ओ किसान इत्थों बड़े ट्रालियां भर के गए हैं, पर मैनूं लगदा उह ते उहदा वी साडे ते कोई असर नहीं होया। क्यों? जे ओ साढ़े 700 शहीद करवा के आए हैं ओ भी साढ़े भरा सी साढ़े बाप सी, मैनू लगता उन्हां दी कुर्बानी भी असी भुल गए हैं। जां साडियां बेटियां साढ़े बच्चे कैप्टन दी कोठी अगे डांगा खांदे रहे, ओ साडियां धीआं दीआं चुन्नियां लैंदियां रहियां अखी देख के सीण, असी ओ भी भुल गए हैं। मत समझो भी वह साडियां धीआं नहीं सी, पर वह भी साडियां धीआं साडियां भैणां सी। उदों बड़ा दुख लगता, फिर अज बड़े ट्रैक्टर लाए मोटरसाइकल लाए, बहुत त्रासदी है साडे लई इह गल। हर पिंड दे विच चिट्टा आमो आम है, फिर असी सत्थां च बह के गल्लां कर दिंदे आ ओ किहदी देना, हुण आपदे मूंह ही दस दिओ। डरन डरन दा वेला नहीं जां किसे दा मूंह रखण दी गल नहीं, इह समां ओ चिट्टा वी ओ कालियां दी देण सी, ओ कालियां दा बीज बीजिया सी, ओही कांग्रेस ने उहनूं फिर पाणी पाया, ओ तां ही साडे घर घर साडे नौजवानां दे तक उपड़ गया। कदे ए भी ना भुल्लियो भी उस घर दा बच्चा खांदा साडा तां खांदा नहीं, ओ अग ने इक दिन जरूर तुहाडे घर च वी आउणा।
ਉਹ ਸੇਕ ਹੈ ਉਹ ਸਾਨੂੰ ਸਾਰਿਆਂ ਨੂੰ ਹੰਡਾਉਣਾ ਪਊ ਆਪਦੀ ਸਰੀਰ ਤੇ ਉਹ ਭੁੱਲਿਓ ਨਾ ਸਾਰਿਆਂ ਨੇ ਅਸੀਂ ਦੇਖਿਆ ਹੋਣਾ ਕੋਟ ਕਪੂਰੇ ਦੀ ਧਰਤੀ ਤੇ ਹੋਇਆ ਸੀ ਉਹ ਸਰਿੰਜ ਵਿੱਚ ਹੈ ਉਸ ਬੱਚੇ ਦੇ ਉਹ ਮਾਂ ਵਿਲਕਦੀ ਹੈ ਮੈਂ ਅੱਜ ਹੀ ਅੰਬੇਦਕਰ ਨਗਰ ਦੇ ਵਿੱਚ ਜਾ ਕੇ ਆਈ ਹਾਂ ਉੱਥੇ ਤਿੰਨ ਪਰਿਵਾਰ ਦੇਖੇ ਆ ਮੈਂ ਆਪਦੇ ਅੱਖੀ ਮੇਰੇ ਕੋਲ ਕਿਸੇ ਨੂੰ ਹੋਵੇ ਨਾ ਵੀ ਨਹੀਂ ਤਾਂ ਮੈਂ ਉਹ ਫੋਟੋਆਂ ਵੀ ਦਿਖਾ ਸਕਦੀ ਹਾਂ ਇੱਕ ਮੇਰਾ ਵੀਰ ਮੰਜੇ ਤੇ ਪਿਆ ਉਹ ਉਵੇਂ ਡਿੱਗਦਾ ਢਹਿੰਦਾ ਬਾਹਰ ਨੂੰ ਨਿਕਲਦਾ ਉਹਨੂੰ ਫੇਰ ਖਿੱਚ ਕੇ ਉਹਦਾ ਬਾਪ ਅੰਦਰ ਲਿਜਾਂਦਾ ਨਾਲੇ ਬਾਪ ਰੋਂਦਾ ਨਾਲੇ ਉਹ ਮੇਰੀ ਭੈਣ ਰੋਂਦੀ ਹੈ ਜਿਹੜੀ ਉਹਦੇ ਘਰ ਵਾਲੀ ਹੈ ਨਾਲੇ ਮਾਂ ਰੋਂਦੀ ਹੈ ਉਸ ਪਰਿਵਾਰ ਦੀ ਛੱਤ ਵੀ ਸਿਰ ਤੇ ਡਿੱਗਣ ਵਾਲੀ ਹੈ ਤੇ ਉਹਦੀਆਂ ਬੱਚੀਆਂ ਆ ਮੇਰੇ ਸਾਹਮਣੇ ਜਿਹੜੀਆਂ ਦੋ ਬੇਟੀਆਂ ਖੜੀਆਂ ਉਹਨਾਂ ਜਿੱਦੀਆਂ ਕੋਈ ਕੰਮ ਕਮਾਈ ਦਾ ਸਾਧਨ ਨਹੀਂ ਉਦੋਂ ਮੈਂ ਥੋੜਾ ਜਿਹਾ ਦੋ ਚਾਰ ਘਰ ਅੱਗੇ ਗਈ ਹਾਂ ਉੱਥੇ ਮੇਰਾ ਵੀਰ ਇੱਕ ਚਿੱਟੇ ਦਾ ਰੱਜਿਆ ਆਪਦੀ ਘਰ ਵਾਲੀ ਨੂੰ ਮਾਰ ਰਿਹਾ ਉਹ ਵੀ ਮੈਂ ਸੀਨ ਅੱਖੀ ਵੇਖ ਕੇ ਆਈ ਹਾਂ ਬੜਾ ਦੁੱਖ ਲੱਗਿਆ ਉਹਨੂੰ ਅਸੀਂ ਕਿੱਧਰ ਤੁਰ ਪਏ ਹਾਂ ਮੈਂ ਕਹਿਣੀ ਆ ਵੀ ਜਿਨ੍ਹਾਂ ਨੇ ਖੱਟੇ ਜਾਂ ਦੂਜੇ ਝੰਡੇ ਕਾਂਗਰਸ ਦੇ ਲਾਏ ਆ ਵੀਰੋ ਇਹਦੇ ਨਾਲੋਂ ਨਾ ਵੋਟ ਪਾਇਓ ਜੇ ਤੁਹਾਨੂੰ ਆਮ ਆਦਮੀ ਪਾਰਟੀ ਨਹੀਂ ਚੰਗੀ ਲੱਗਦੀ ਜਾਂ ਸਰਦਾਰ ਗੁਰਦਿੱਤ ਸਿੰਘ ਸੇਖੋਂ ਦੇ ਕੰਮ ਨਹੀਂ ਚੰਗੇ ਲੱਗਦੇ ਪਰ ਬੜਾ ਦੁੱਖ ਲੱਗਦਾ ਅਸੀਂ ਕਾਹਦੇ ਕਾਹਦੇ ਰਿਸ਼ਤੇ ਨਿਭਾ ਰਹੇ ਹਾਂ ਇੱਥੇ ਪੁੱਤਾਂ ਦੇ ਸਾਡਿਆਂ ਦੇ ਉਹ ਲੋਕ ਦੁਸ਼ਮਣ ਉਹਨਾਂ ਦੇ ਰੁਜ਼ਗਾਰ ਦੇ ਉਹ ਲੋਕ ਦੁਸ਼ਮਣ ਸਾਡੀਆਂ ਧੀਆਂ ਨੂੰ ਬੇਇੱਜ਼ਤੀਆਂ ਕਰਨ ਵਾਲੇ ਉਹ ਦੁਸ਼ਮਣ ਮੈਂ ਛੋਟੀ ਜੀ ਹੁਣ ਮੈਨੂੰ ਗੱਲ ਉਹ ਕਰਨੀ ਪੈ ਰਹੀ ਹੈ ਫਰੀਦਕੋਟ ਸ਼ਹਿਰ ਦੀ ਮੈਂ ਉਹ ਬੱਚੀ ਦਾ ਨਾਂ ਨਹੀਂ ਲਊ ਮੇਰੀ ਵੀ ਬੱਚੀ ਹੈ ਤੁਹਾਡੀ ਵੀ ਬੱਚੀ ਹੈ ਉਹ ਕੌਣ ਲੋਕ ਸੀ ਸਾਨੂੰ ਸਾਰਿਆਂ ਨੂੰ ਪਤਾ ਹੋਊਗਾ ਕੌਣ ਲੋਕ ਕਰਾਉਣ ਵਾਲੇ ਸੀ ਜਿਹਦੀ ਲੜਾਈ ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ 3 ਮਹੀਨੇ ਕਤਵਾਲੀ ਦੇ ਸਾਹਮਣੇ ਲੜੀ ਹੈ ਹੋ ਸਕਦਾ ਇੱਥੋਂ ਵੀ ਮੇਰੇ ਵੀਰ ਦਾ ਕਿਸੇ ਦਾ ਸਹਿਯੋਗ ਹੋਊਗਾ ਜ਼ਰੂਰ ਕਿਉਂਕਿ ਪੂਰੇ ਫਰੀਦਕੋਟ ਜ਼ਿਲ੍ਹੇ ਨੇ ਲੜਾਈ ਲੜੀ ਸੀ ਫਿਰ ਜਾ ਕੇ ਉਹ ਲੋਕਾਂ ਨੂੰ ਡਬਲ ਸਜ਼ਾ ਜੇਲ੍ਹਾਂ ਦੀ ਖਾਣੀ ਪਈ ਸੀ ਜਾਂ ਤੁਹਾਡੀ ਸ਼ੂਗਰ ਮਿੱਲ ਦੀ ਲੜਾਈ ਸੀ ਉਹਦੀ ਲੜਾਈ ਵੀ ਗੁਰਦਿੱਤ ਸਿੰਘ ਸੇਖੋਂ ਨੇ ਲੜੀ ਸੀ ਕਿਸੇ ਵੇਲੇ ਉਹ ਜਦੋਂ ਵੇਚੀ ਗਈ ਸੀ ਅਕਾਲੀ ਸਰਕਾਰ ਦੇ ਰਾਜ 'ਚ ਵੇਚੀ ਗਈ ਸੀ ਉਹ ਪੱਟੀ ਕਿਹਦੇ ਗਈ ਕਾਂਗਰਸ ਸਰਕਾਰ ਦੇ ਉਹ ਅੱਜ ਅਕਾਲੀ ਵਾਲੇ ਟਾਰਾਂ ਮਾਰਦੇ ਸ਼ੂਗਰ ਮਿੱਲ ਚਲਾਵਾਂਗੇ ਫਰੀਦਕੋਟ ਉਹ ਭਾਈ ਇਹ ਲੋਕ ਐਡੇ ਭੋਲੇ ਨਹੀਂ ਜਿੱਡੇ ਤੁਸੀਂ ਇਹਨਾਂ ਨੂੰ ਸਮਝੀ ਬੈਠੇ ਹੋ ਇਹਨਾਂ ਨੂੰ ਸਾਰਾ ਕੁਛ ਪਤਾ ਹੈ ਪਰ ਪਤਾ ਹੋਣ ਦੇ ਬਾਵਜੂਦ ਅਸੀਂ ਅਣਜਾਣ ਨਾ ਬਣੀਏ ਕਿਹੜੇ ਸ਼ੂਗਰ ਮਿੱਲਾਂ ਦੀਆਂ ਚਲਾਉਣ ਦੀਆਂ ਗੱਲਾਂ ਕਰਦੇ ਹੋ ਤੁਸੀਂ ਤਾਂ ਉਹਦੀ ਮਸ਼ੀਨਰੀ ਵੀ ਪੱਟ ਕੇ ਖਾ ਗਏ ਜੇ ਉੱਥੇ ਦਰਖਤ ਸੀ ਉਹਦੀ ਵੀ ਲੜਾਈ ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ ਲੜੀ ਹੈ ਮੈਂ ਤੁਹਾਨੂੰ ਮੈਂ ਆਪਦੇ ਅੱਖੀ ਦੇਖੀ ਹੈ ਜੀ ਦੋ ਦੋ ਬੰਦਿਆਂ ਦੇ ਬਾਹਾਂ 'ਚ ਨਹੀਂ ਉਹ ਦਰਖਤ ਆਉਂਦੇ ਸੀ ਐਡੇ ਐਡੇ ਦਰਖਤ ਸੀਗੇ ਕਿਹੜੇ ਵਾਤਾਵਰਨ ਦੀਆਂ ਲੋਕ ਅੱਜ ਗੱਲਾਂ ਕਰਦੇ ਆ ਜੇ ਕੈਂਸਰ ਦੀ ਲੜਾਈ ਲੜੀ ਸੀ ਤਾਂ ਵੀ ਗੁਰਦਿੱਤ ਸਿੰਘ ਸੇਖੋਂ ਨੇ ਲੜੀ ਸੀ ਜਿਹੜਾ ਕਿ 17,000 ਦਾ ਕੈਂਸਰ ਦਾ ਟੀਕਾ ਸੀ 1700 ਦੇ ਵਿੱਚ ਕਰਵਾ ਕੇ ਦਿੱਤਾ ਸੀ ਉਹਨਾਂ ਲੋਕਾਂ ਨੇ ਉਹਦੇ 'ਚ ਮੈਨੂੰ ਲੱਗਦਾ ਸ਼ਾਇਦ ਇੱਕ ਅਹਿਲ ਪਿੰਡ ਦਾ ਕੇਸ ਵੀ ਸੀ ਉਸ ਗਰੀਬ ਦੇ ਪੈਸੇ ਡਾਕਟਰੀ ਕਢਾ ਕੇ ਖਾ ਗਏ ਸੀ ਜਾਂ ਭਮਾ ਉਹ ਇੱਕ ਲੜਕੇ ਦਾ ਸੀ ਮਨੋਜ ਨਾਮ ਦਾ ਇੱਕ ਲੜਕਾ ਸੀ ਏਟੀਐਮ ਦੇ ਵਿੱਚ ਪੈਸੇ ਪਾਉਂਦਾ ਸੀ ਉਹ ਅਗਵਾ ਕੀਤਾ ਗਿਆ ਸੀ ਉਹਦੀ ਵੀ ਲੜਾਈ ਲੜੀ ਸੀ ਹੁਣ ਇਹਦਾ ਵਿਚਾਰ ਲਿਓ ਤੁਸੀਂ ਆਪ ਹੀ ਜੇ ਕਰੋਨਾ ਦਾ ਸਮਾਂ ਸੀ ਗੁਰਦਿੱਤ ਸਿੰਘ ਸੇਖੋਂ ਤਾਂ ਘਰ ਘਰ ਜਾ ਕੇ ਲੰਗਰ ਪਹੁੰਚਾ ਰਹੇ ਸੀ ਤੇ ਉਹ ਕਾਂਗਰਸ ਵਾਲਾ ਸਰਦਾਰ ਆਪਦੇ ਜਣੇ ਘੁੰਮਦਾ ਉਹ ਘਰੋਂ ਹੀ ਚਿੱਠੀਆਂ ਕੱਢ ਰਿਹਾ ਸੀ ਤੁਸੀਂ ਵੀ ਸਾਰਿਆਂ ਨੇ ਪੜ੍ਹੀਆਂ ਹੋਣੀਆਂ ਮੈਂ ਕਹਿੰਦਾ ਕਰੋਨਾ ਕਾਲ ਦੇ ਵਿੱਚ ਕਰਕੇ ਮੈਂ ਘਰੋਂ ਬੈਠਾ ਤੁਹਾਡਾ ਖਿਆਲ ਰੱਖਦਾ ਤੁਸੀਂ ਇਹ ਦੇਖੋ ਵੀ ਜੇ ਕਿਸੇ ਨੂੰ ਰੋਟੀ ਦੀ ਲੋੜ ਹੈ ਬੰਦਾ ਫੋਨ 'ਤੇ ਕਹਿ ਦੇ
मेनू ध्यान आ तेरा तू भुखा ठीक है कि ओनू रोटी मिल जू जिदे च लंगर माता खीवी गुरद्वारा साहब दे विच एस डी एम ने आके कहता सी भी ये लंगर बंद कर दो डीसी ने भी कहता सी पर उत्थे भी वह लड़ाई गुरदेव सिंह सेखों ने लड़ी सी कहते भी नहीं साडे लोग करोना नाल नहीं जाणगे पर जिहड़ी भुख है इहदे नाल जरूर मर जाणगे पर कहते भी नहीं ये लंगर नहीं बंद होगा सारिया संस्थावां ने लंगर बंद करता सी उस टाइम ते सरदार गुरदेव सिंह सेखो घर घर लंगर पहुंचा रहे सी ते जिहड़े हालांकि असी भी लोग सीगे ना असी डरते मारे घरों बाहर नहीं निकलते सी जे पंजाब पुलिस दे विच सी तां भी आपदे पल्लियों बच्चों फीसां भर भर के पढ़ाया आपदे कोलों बूट उन्हां नूं किट्टां लै के दे खड़ाया खड़ा के उन्हां नूं प्लेयर बनाया अज माण आपदे आप नूं महसूस करदियां उस अकाल पुरख का शुकराना भी करदियां भी उह गुरदेव सिंह सेखों ने एक चंगा काम किया सी उह अज जिहड़े कि पुलिस दे विच है कोई रेलवे दे विच है कोई कचहरियां च जॉब करदा बच्चा ਉਹ ਆ ਜਿਹੜੇ ਕਿ ਗਰੀਬ ਪਰਿਵਾਰਾਂ ਦੇ ਆ ਤੇ ਹੁਣ ਇਹਨਾਂ ਨੇ ਇੱਕ ਹੋਰ ਕੀ ਸ਼ੋਸ਼ਾ ਛੱਡਿਆ ਕਹਿੰਦੇ ਗੁਰਦੇਵ ਸਿੰਘ ਸੇਖੋਂ ਤਾਂ ਜਿਹੜੀ ਰਿਜ਼ਰਵੇਸ਼ਨ ਆ ਉਹ ਬੰਦ ਕਰਾ ਦੂਗਾ ਜੀ ਕਿਉਂਕਿ ਐਸੀ ਭਾਈਚਾਰੇ ਦੇ ਵਿੱਚ ਬੜੀ ਉਹ ਆਪਦੇ ਨੇ ਗੱਲ ਫੈਲਾਈ ਆ ਉਹ ਮੈਂ ਤੁਹਾਨੂੰ ਦੱਸਦਿਆਂ 2017 ਦੇ ਵਿੱਚ ਉਹਨਾਂ ਨੇ ਤਿੰਨੋਂ ਵਿਧਾਇਕਾਂ ਨੂੰ ਮੰਗ ਪੱਤਰ ਦਿੱਤੇ ਸੀ ਐਸੀਆਂ ਨੇ ਆ ਸੋਰੀ ਜਰਨਲ ਵਾਲਿਆਂ ਨੇ ਕੋਈ ਸਾਡੇ ਵੰਨੀਓ ਗੁਰਦੇਵ ਸਿੰਘ ਸੇਖੋਂ ਵੰਨੀਓ ਖਬਰ ਨਹੀਂ ਲੱਗੀ ਉਹ ਕੋਈ ਇੱਕ ਉਹਨਾਂ ਦਾ ਹੀ ਕੋਈ ਬੰਦਾ ਸੀ ਉਹ ਲਾ ਗਿਆ ਜਿਵੇਂ ਕਿ ਮੈਂ ਤੁਹਾਨੂੰ ਇੱਥੇ ਕੋਈ ਕਾਗਜ਼ ਦੇ ਜਾਂ ਤੁਸੀਂ ਵੀ ਫੜੋਗੇ ਦੂਜਿਆਂ ਨੇ ਵੀ ਫੜੀ ਸੀ ਉਹ ਸ਼ਰਾਰਤ ਨਾਲ ਲਵਾਈ ਗਈ ਆਪਦੇ ਨੇ ਖਬਰ ਪਰ ਉਹਦੇ 'ਚ ਕੋਈ ਨਾਂ ਨਹੀਂ ਕੋਈ ਗੁਰਦੇਵ ਸਿੰਘ ਸੇਖੋਂ ਵੰਨੀ ਉਹ ਖਬਰ ਨਹੀਂ ਲੱਗੀ ਉਹ ਪਹਿਲਾਂ ਤਾਂ ਆਪਾਂ ਸਾਰੇ ਇੱਥੇ ਬੈਠੇ ਹਾਂ ਜੇ ਹੁਣ ਤੁਹਾਨੂੰ ਕਹੀਏ ਵੀ ਕੋਈ ਸਰਪੰਚ ਜਾਂ ਮੈਂਬਰ ਨੂੰ ਹਟਾ ਦਿਓ ਤੁਹਾਡੇ 'ਚ ਕੋਈ ਪਾਵਰ ਹੈਗੀ ਕਿਸੇ 'ਚ ਤੇ ਉਹ ਕਿਵੇਂ ਰਿਜ਼ਰਵੇਸ਼ਨ ਬੰਦ ਕਰਾ ਦੇਣਗੇ ਵੀ ਸੇਖੋਂ ਵਹਿਮ ਪਾਇਆ ਗਿਆ ਲੋਕਾਂ 'ਚ ਫਿਰ ਉਹਨਾਂ ਨੇ ਪਿੱਛੇ ਉਦੋਂ ਪਹਿਲਾਂ ਬੜਾ ਸ਼ੋਸ਼ਾ ਛੱਡਿਆ ਐਨ ਆਰ ਆਈ ਫੰਡ ਲੈ ਗਏ ਜੀ ਹੁਣ ਮੈਂ ਇੱਥੇ ਆਪਾਂ ਇੰਨੇ ਜਣੇ ਇਕੱਠੇ ਬੈਠੇ ਹਾਂ ਤੁਸੀਂ ਵੀ ਦੱਸ ਸਕਦੇ ਹੋ ਵੀ ਐਨ ਆਰ ਆਈ ਫੰਡ ਕਿੰਨਾ ਕੁ ਦਿੱਤਾ ਜੀ ਅਸੀਂ ਲਿਆ ਨਹੀਂ ਕਿਉਂਕਿ ਇਲੈਕਸ਼ਨ ਸਪੋਂਸਰ ਕਰਨ ਵਾਲੇ ਬੰਦੇ ਆਏ ਸੀ ਗੁਰਦੇਵ ਸਿੰਘ ਸੇਖੋਂ ਨੇ ਉਹਨਾਂ ਨੂੰ ਵੀ ਨਾਂਹ ਕਰਤੀ ਸੀ ਮੈਨੂੰ ਵੋਟ ਪਾਉਣੀ ਆ ਪਾ ਦਿਓ ਜੇ ਮੇਰੇ ਤੁਹਾਨੂੰ ਕੰਮ ਚੰਗੇ ਲੱਗਦੇ ਆ ਪਰ ਮੈਂ ਕਿਸੇ ਤੋਂ ਪੈਸਾ ਨਹੀਂ ਲੈਣਾ ਕਿਉਂ ਨਹੀਂ ਲੈਣਾ ਕਿਉਂਕਿ ਨਾ ਮੈਂ ਪੈਸਾ ਦੇਣਾ ਲੋ ਇਹਨਾਂ ਲੋਕਾਂ ਨੂੰ ਵੋਟ ਲੈਣ ਲਾਲਚ ਦੇਣਾ ਨਾ ਮੈਂ ਨਸ਼ਾ ਦੇਣਾ ਮੈਂ ਲੋਕਾਂ ਦੇ 5 ਸਾਲ ਕੰਮ ਕਰਨੇ ਆ 5 ਸਾਲਾਂ ਦੇ ਵਿੱਚ ਮੈਂ ਤੁਹਾਡੇ ਬੱਚਿਆਂ ਲਈ ਰੁਜ਼ਗਾਰ ਦੇ ਕੋਈ ਸਾਧਨ ਪੈਦਾ ਕਰਾਊਂ ਸਰਕਾਰ ਤੋਂ ਜਿਹੜਾ ਕਿ ਪਹਿਲਾਂ ਵੀ ਇੱਕ ਜਦੋਂ ਮਨੀਸ਼ ਸੋਧੀਆ ਜੀ ਇੱਥੇ ਆਏ ਸੀ ਗੁਰਦੇਵ ਸਿੰਘ ਸੇਖੋਂ ਨੇ ਉੱਥੇ ਵੀ ਡਿਮਾਂਡ ਰੱਖੀ ਸੀ ਵੀ ਸਾਡੇ ਫਰੀਦਕੋਟ ਨੂੰ ਇੱਕ ਇੰਡਸਟਰੀ ਦੇ ਦਿਓ ਜਾਂ ਸਾਡੇ ਬੱਚਿਆਂ ਲਈ ਸਕੂਲ ਚੰਗੇ ਹੋ ਜਾਣ ਜਾਂ ਸਾਡੇ ਬੱਚਿਆਂ ਦੇ ਲਈ ਕੋਈ ਪੜ੍ਹਾਈ ਵਧੀਆ ਹੋ ਜੂਗੀ ਨਾ ਸਾਡੀ ਸੋਚ ਉਹਨਾਂ ਲੋਕਾਂ ਵਰਗੀ ਆ ਵੀ ਪਿੰਡ ਦਾ ਭਾਈਚਾਰਾ ਖਰਾਬ ਕਰੀਏ ਜਿਵੇਂ ਕਿ ਪਹਿਲਾਂ ਦੂਜੇ ਲੀਡਰਾਂ ਨੇ ਕਰਿਆ ਅਸੀਂ ਸੋਚਦੇ ਸਾਰੇ ਪਿੰਡਾਂ ਵਾਲੇ ਆਪਦਾ ਭਾਈਚਾਰਾ ਕਾਇਮ ਰੱਖਣ ਲੜਾਈਆਂ ਤੋਂ ਬਚਣ ਜੇ ਸਾਡੇ ਇੱਥੇ ਸਾਰਾ ਕੁਛ ਸਹੀ ਹੋਊਗਾ ਨਾ ਸਾਡੇ ਬੱਚੇ ਸਾਨੂੰ ਬਾਹਰ ਘੱਲਣ ਦੀ ਲੋੜ ਨਹੀਂ ਹੋਊਗੀ ਮੈਂ ਇੱਕ ਗਊਸ਼ਾਲਾ ਜਿੱਥੇ ਆਪਣੀ ਫਰੀਦਕੋਟ ਵਾਲੀ ਆ ਉੱਥੇ ਇੱਕ ਗਲੀ ਦੇ ਵਿੱਚ ਘਰ ਆਇਆ ਮੈਂ ਥੋੜ੍ਹਾ ਜਿਹਾ ਉਹ ਵੀ ਦੱਸ ਦਿਆਂ ਥੋੜ੍ਹਾ ਜਿਹਾ ਚਿਰ ਪਹਿਲਾਂ ਉਹਨਾਂ ਨੇ ਬੱਚਾ ਬਾਹਰ ਘੱਲਿਆ ਬੱਚੇ ਦੀ ਮੌਤ ਹੋ ਗਈ ਹੈ ਬਾਹਰ 'ਚ 2 ਮਹੀਨੇ ਹੋ ਗਏ ਹਜੇ ਤੱਕ ਉਹਦੀ ਬਾਡੀ ਇੱਥੇ ਵਾਪਸ ਨਹੀਂ ਆਈ ਉਹ ਪਰਿਵਾਰ ਵੀ ਮੈਂ ਵਿਲਕਦਾ ਦੇਖਿਆ ਤੇ ਜੇ ਸਾਡੇ ਇੱਥੇ ਰੁਜ਼ਗਾਰ ਸਾਡੇ ਬੱਚਿਆਂ ਨੂੰ ਨੌਕਰੀਆਂ ਹੁੰਦੀਆਂ ਤਾਂ ਸਾਡੇ ਕੀ ਲੋੜ ਸੀ ਸਾਨੂੰ ਆਪਦੇ ਬੱਚੇ ਘੱਲਣ ਦੀ ਮੈਨੂੰ ਵੀ ਉਮੀਦ ਹੈ ਵੀ ਸਾਰੇ ਲੋਕਾਂ ਨੂੰ ਵੀ ਹੈ ਆਸਾਂ ਹੈ ਆਮ ਆਦਮੀ ਪਾਰਟੀ ਕੁਛ ਚੰਗਾ ਕਰੂਗੀ ਉਹ ਚੰਗਾ ਕਿਵੇਂ ਕਰੂਗੀ ਉਹ ਜਿਹੜੀ ਤੁਹਾਡੀ ਇੱਕ ਇੱਕ ਵੋਟ ਦੀ ਪਾਵਰ ਆ ਉਹ ਕਰਵਾਊਗੀ ਹੁਣ ਇਹ ਤੁਸੀਂ ਸੋਚਣਾ ਤੁਸੀਂ ਆਪਦੇ ਬੱਚਿਆਂ ਦੇ ਕਾਤਲ ਬਣਨਾ ਜਾਂ ਉਹਨਾਂ ਧੀਆਂ ਦੇ ਹੱਕ ਖਵਾਉਣੇ ਆ ਕਿ ਧੀਆਂ ਵਾਸਤੇ ਜਾਂ ਪੁੱਤਾਂ ਵਾਸਤੇ ਆਪਦੇ ਹੱਕ ਲੈਣੇ ਆ ਜਾਂ ਆਪਦਾ 5 ਸਾਲ ਦਾ ਭਵਿੱਖ ਬਣਾਉਣਾ
ਜਿਹੜੀਆਂ ਕਿ ਹਸਪਤਾਲ ਹੈ ਜਿਹੜੀ ਮੇਨ ਸਾਡੀ ਸਭ ਤੋਂ ਵੱਡੀ ਪ੍ਰੋਬਲਮ, ਜਿੱਥੇ ਕਿ ਸਾਨੂੰ ਦਵਾਈਆਂ ਹਰ ਇਨਸਾਨ ਦੀ ਲੋੜ ਹੈ ਫ੍ਰੀ ਮਿਲਣ। ਹਰ ਚਾਹੁੰਦਾ ਮੇਰਾ ਬੱਚਾ ਚੰਗੇ ਸਕੂਲ 'ਚ ਪੜ੍ਹੇ ਅਤੇ ਆਪਦੇ ਬੱਚਿਆਂ ਲਈ ਕੋਈ ਰੁਜ਼ਗਾਰ ਚਾਹੁੰਦਾ ਹੈ ਜਾਂ ਉਹਨਾਂ ਨੂੰ ਪੜ੍ਹ ਲਿਖ ਕੇ ਅੱਗੇ ਉਹਨਾਂ ਨੂੰ ਨੌਕਰੀਆਂ ਚਾਹੁੰਦਾ ਹੈ, ਤਾਂ ਉਹ ਵੋਟ ਆਮ ਆਦਮੀ ਨੂੰ ਕਰਿਓ। ਜੇ ਫਿਰ ਉਹੀ ਚਾਹੁੰਦੇ ਹੋ ਜੋ ਕੁਛ ਸਾਡੇ ਨਾਲ ਪਹਿਲਾਂ ਵਾਪਰਿਆ, ਤਾਂ ਤੁਸੀਂ ਜੀ ਸਦਕੇ ਜਿਸ ਕਿਸੇ ਦਾ ਮਰਜ਼ੀ ਝੰਡਾ ਲਾਇਓ, ਜਿਸ ਕਿਸੇ ਨੂੰ ਮਰਜ਼ੀ ਵੋਟ ਪਾਇਓ, ਪਰ ਆਪਦੇ ਪੁੱਤਾਂ ਧੀਆਂ ਦੇ ਕਾਤਲ ਨਾ ਬਣਿਓ ਵੀਰੋ। ਉਹਦਾ ਜਿਹੜਾ ਇਨਸਾਨ ਉਹ ਉਹਨਾਂ ਨੂੰ ਵੋਟ ਕਰੂਗਾ ਅਕਾਲੀਆਂ ਜਾਂ ਕਾਂਗਰਸੀਆਂ ਨੂੰ, ਉਹ ਆਪਦੇ ਗੁਰੂ ਤੋਂ ਵੀ ਬੇਮੁੱਖ ਹੋਊਗਾ, ਆਪਦੇ ਪੁੱਤਾਂ ਧੀਆਂ ਤੋਂ ਵੀ ਬੇਮੁੱਖ ਹੋਊਗਾ। ਉਹ ਕਿਸਾਨਾਂ ਜਿਹੜੇ ਵਿਚਾਰੇ ਸ਼ਹੀਦੀਆਂ ਦੇ ਕੇ ਗਏ, ਉਹ ਕਿਸਾਨਾਂ ਨੇ ਵੀ ਨਹੀਂ ਮਾਫ ਕਰਨਾ ਉਹਨਾਂ ਨੂੰ। ਉਹਦੇ ਕੋਲੇ 5 ਸਾਲ ਤੋਂ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਹੋਊਗਾ। ਇਹਦਾ ਫੈਸਲਾ ਤੁਸੀਂ ਆਪ ਵਿਚਾਰ ਲਿਓ। ਜਿਹੜੀਆਂ ਮੈਂ ਉਹ ਤੁਹਾਨੂੰ 2-3 ਚੀਜ਼ਾਂ ਗੱਲਾਂ ਦੱਸੀਆਂ, ਮਸ਼ੀਨ ਕੋਲੇ ਜਾ ਕੇ ਉਹ ਮਾਂ ਬਿਲਕਦੀ ਉਹਦੇ ਵਹਿਣ ਆਪਦੇ ਕੰਨਾਂ 'ਚ, ਜਾਂ ਉਹ ਮੇਰੇ ਵੀਰ ਜਿਹੜੇ ਸ਼ਹੀਦ ਹੋਏ ਆ ਕਿਸਾਨ, ਉਹਨਾਂ ਨੂੰ ਆਪਦੇ, ਜਾਂ ਉਹ ਮੇਰੀਆਂ ਭੈਣਾਂ ਦੀਆਂ ਚੁੰਨੀਆਂ ਲੱਥੀਆਂ, ਇਹ ਸੋਚ ਲਿਓ ਵੀ ਉਹ ਸਾਡੀਆਂ ਧੀਆਂ ਸੀ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਸੀ, ਉਹਨਾਂ ਨੂੰ ਯਾਦ ਕਰ ਲਿਓ ਮਸ਼ੀਨ ਦੇ ਕੋਲੇ ਜਾ ਕੇ। ਉਦੋਂ ਬਾਅਦ 'ਚ ਜੋ ਤੁਹਾਡੀ ਆਤਮਾ ਨੇ ਆਵਾਜ਼ ਦਿੱਤੀ ਉਸੇ ਨੂੰ ਵੋਟ ਦੇ ਦਿਓ। ਇੰਨੀਆਂ ਬੇਨਤੀਆਂ ਕਰਦੀ ਹੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਜ਼ਿੰਦਾਬਾਦ, ਵਰਤਮਾਨ ਜ਼ਿੰਦਾਬਾਦ। ਸਤਿ ਸ੍ਰੀ ਅਕਾਲ। ਸਪੈਸ਼ਲ ਮਸ਼ੀਨ ਬਣਾਈ ਗਈ ਇਧਰ ਪਿੱਛੇ। ਕਿਉਂਕਿ ਨਾਂ ਲਿਖੇ ਹੋਏ ਸੀਗੇ ਜੀ, ਉਹ ਫਿਰ ਬਾਹਰ ਚਲੇ ਗਏ ਨਾ ਜੀ। ਸੋ ਨਿਹਾਲ ਆਵੇ ਹਾਂ ਭਾਈ, ਰਹਿ ਗਿਆ ਆਪਣਾ।
जोर जोर ना जोर ना सोनिहाल आवी आप एक सारे जने ग्रुप फोटो करा लिए सत्याकाल नवे तो स्पेशल मशीन बनाई रही इधर पीछे कोई नहीं यार मुंडे ने पाया मेरे ने पाया।